ਸਾਡੀਆਂ ਮੁੱਖ ਮੰਗਾਂ ਕਿਸਾਨੀ ਦੀ ਬਿਹਤਰ ਜ਼ਿੰਦਗੀ ਲਈ ਨੇ। ਸਭ ਤੋਂ ਪਹਿਲਾਂ ਵੱਡੀ ਮੰਗ ਸਾਡੀ ਇਹ ਹੈ ਕਿ ਜਿਵੇਂ ਕਿਸਾਨੀ ਦਲਦੀ ਜਾ ਰਹੀ ਹੈ, ਜਿਵੇਂ ਇਹਨੂੰ ਫਸਲਾਂ ਦੇ ਭਾਅ ਨਹੀਂ ਮਿਲ ਰਹੇ ਅਤੇ ਉੱਪਰੋਂ ਸਾਡੇ 'ਤੇ ਪਰਾਲੀ ਦੇ ਮਸਲੇ 'ਚ ਪਰਚੇ ਹੋ ਰਹੇ ਆ, ਪੂਰੇ ਹਿੰਦੁਸਤਾਨ ਦੀਆਂ 212 ਕਿਸਾਨ ਜਥੇਬੰਦੀਆਂ ਇੱਕ ਫਰੰਟ 'ਤੇ ਇਕੱਠੀਆਂ ਹੋਈਆਂ, ਉਹਨਾਂ ਦੇ ਸੱਦੇ 'ਤੇ ਅੱਜ ਅਸੀਂ ਇੱਥੋਂ ਬਰਨਾਲੇ ਜ਼ਿਲ੍ਹੇ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇੱਕ ਮਤ ਨੇ ਇਸ ਗੱਲ 'ਤੇ, ਉਹਨਾਂ ਨੇ ਇਕੱਠੀਆਂ ਹੋ ਕੇ ਇਹ ਧਰਨਾ ਦਿੱਤਾ ਅਤੇ ਅਸੀਂ ਦ੍ਰਿੜ ਹਾਂ ਕਿ ਅਸੀਂ ਆਪਦੀਆਂ ਮੰਗਾਂ ਮਨਵਾਵਾਂਗੇ। ਇਸ ਤੋਂ ਅਗਲਾ ਸਾਡਾ ਸਟੈਪ ਹੈ ਕਿ 29-30 ਦਸੰਬਰ ਨੂੰ ਦਿੱਲੀ ਜਾਣਾ ਹੈ ਅਸੀਂ ਸਾਰਿਆਂ ਨੇ ਰਲ ਕੇ ਇਸ ਇਹਨਾਂ ਮਸਲਿਆਂ 'ਤੇ। ਮੁੱਖ ਮਸਲੇ ਸਾਡੇ ਇਹੀ ਨੇ ਕਿ ਕਿਸਾਨੀ ਨੂੰ ਲਾਹੇਵੰਦੇ ਭਾਅ ਦਿੱਤੇ ਜਾਣ ਅਤੇ ਬਾਕੀ ਜਿਹੜਾ ਸਾਡੇ ਨਾਲ ਜੋ ਪਿਛਲੇ ਸਮੇਂ ਤੋਂ ਸਾਨੂੰ ਫਸਲਾਂ ਦੇ ਘੱਟ ਭਾਅ ਮਿਲ ਰਹੇ ਨੇ ਉਹਦਾ ਵੀ ਮੁਆਵਜ਼ਾ ਦਿੱਤਾ ਜਾਵੇ। ਪਰਾਲੀ ਦਾ ਮਸਲਾ ਪੰਜਾਬ 'ਚ ਖਾਸ ਤੌਰ 'ਤੇ ਹੈ ਕਿ ਜਿਵੇਂ ਪਰਚੇ ਦਰਜ ਹੋ ਜਾ ਰਹੇ ਨੇ, ਪਰਾਲੀ ਚਲੀ ਗਈ ਪਰ ਫਿਰ ਵੀ ਕਿਸਾਨੀ ਦੇ ਉੱਤੇ ਸਾਰੇ ਦਰਖਤ ਹਰੇ ਹੋ ਗਏ, ਕੋਈ ਅਜਿਹਾ ਹੁਣ ਪ੍ਰਦੂਸ਼ਣ ਨਹੀਂ ਹੈ ਅਤੇ ਨਾ ਇਹ ਪ੍ਰਦੂਸ਼ਣ ਦਾ ਕੋਈ ਸਾਨੂੰ ਅਸਰ ਲੱਗਦਾ ਇਸ ਵਕਤ। ਪੂਰੇ ਦਿੱਲੀ ਦੇ ਵਿੱਚ ਇੱਥੋਂ ਪੰਜਾਬ ਨਾਲੋਂ ਦੁੱਗਣਾ ਪ੍ਰਦੂਸ਼ਣ ਹੈ, ਹੁਣ ਕਿਹੜਾ ਸਾਡੇ ਪਰਾਲੀ ਮੱਚਦੀ ਆ ਜਾਂ ਹੋ ਰਿਹਾ, ਇਹ ਸਾਰਾ ਸਾਡੇ 'ਤੇ ਬਹਾਨਾ ਮੜਿਆ ਜਾ ਰਿਹਾ। ਤਾਂ ਅਸੀਂ ਅੱਗੇ ਨੂੰ 29-30 ਨੂੰ ਦਿੱਲੀ ਜਾ ਰਹੇ ਹਾਂ, ਦਿੱਲੀ ਤੋਂ ਸਾਡਾ ਉੱਥੇ ਕਨਵੈਨਸ਼ਨ ਹੈ, ਕਨਵੈਨਸ਼ਨ ਦੇ ਵਿੱਚ ਜੋ ਪੂਰੇ ਪੰਜਾਬ ਦੇ ਜਥੇਬੰਦੀਆਂ ਦਾ ਫੈਸਲਾ ਹੋਊਗਾ ਉਹ ਪੂਰੇ ਪੰਜਾਬ ਦੀਆਂ ਅਤੇ ਕੇਂਦਰ ਦੀਆਂ। ਅੱਜ ਜੋ ਅਸੀਂ ਮੰਗ ਪੱਤਰ ਦਿੱਤਾ ਕਿ ਪੰਜਾਬ ਦੇ ਅੰਦਰ ਝੋਨੇ ਦੀ ਪਰਾਲੀ ਦੀ ਜਿਹੜੀ ਅੱਗ ਵਾਲਾ ਮਸਲਾ ਹੈ ਇਹ ਗੰਭੀਰ ਬਣਿਆ ਹੋਇਆ, ਅਸੀਂ ਕਹਿੰਦੇ ਕਿ ਪਰਚੇ ਰੱਦ ਕੀਤੇ ਜਾਣ, ਕਿਉਂਕਿ ਜੇ ਕਿਸਾਨੀ ਨੂੰ ਦੂਸਰੀਆਂ ਫਸਲਾਂ ਦੇ MSP ਅਨੁਸਾਰ ਮਤਲਬ ਕੀਮਤਾਂ ਮਿਲ ਜਾਣ, ਪੰਜਾਬ ਦਾ ਕਿਸਾਨ ਝੋਨਾ ਲਾਉਣਾ ਹੀ ਨਹੀਂ ਚਾਹੁੰਦਾ, ਪਾਣੀ ਵੀ ਬਚਾਉਣਾ ਚਾਹੁੰਦਾ, ਪ੍ਰਦੂਸ਼ਣ ਵੀ ਨਹੀਂ ਕਰਨਾ ਚਾਹੁੰਦਾ, ਲੇਕਿਨ ਇਹ ਉਹਦੀ ਮਜਬੂਰੀ ਹੈ ਦੂਜੀਆਂ ਫਸਲਾਂ ਦੀ ਮਾਰਕੀਟ ਨਹੀਂ। ਹੁਣ ਨਰਮੇ ਦਾ ਭਾਅ 5500 ਬੰਨਿਆ ਹੋਇਆ ਜਿਹੜਾ 3000-3500-4000 ਤੱਕ ਵਿਕਦਾ, ਇਸ ਤਰ੍ਹਾਂ ਮੱਕੀ ਦਾ ਭਾਅ ਬੰਨਿਆ ਹੋਇਆ ਜਿਹੜੀ 700-800 ਵਿਕ ਜਾਂਦੀ ਹੈ। ਅਸੀਂ ਕਹਿੰਦੇ ਕਿ ਬਦਲਵੀਆਂ ਫਸਲਾਂ ਦੇ ਜਿਹੜੇ ਭਾਅ ਨੇ, ਕੇਂਦਰ ਸਰਕਾਰ ਪੂਰੀਆਂ ਜਿਣਸਾਂ ਦੇ ਭਾਅ ਬੰਨੇ ਔਰ ਜਿਹੜੀਆਂ 26 ਜਿਣਸਾਂ ਦੇ ਭਾਅ ਬੰਨੇ ਹੋਏ ਹੁਣ ਤੱਕ ਉਹਨੂੰ ਕੇਂਦਰ ਸਰਕਾਰ ਲਾਗੂ ਕਰੇ, ਪੰਜਾਬ ਸਰਕਾਰ ਲਾਗੂ ਕਰੇ, ਅਸੀਂ ਤਾਂ ਜੀਰੀ ਤੋਂ ਵੈਸੇ ਹੀ ਖੜਾ ਚੜਾ। ਅਸੀਂ ਕਹਿੰਦੇ ਕਿ ਉਹ ਵਾਅਦਾ ਪੂਰਾ ਨਹੀਂ ਹੋਇਆ, ਅਸੀਂ ਉਹਦੇ ਲਈ ਸੰਘਰਸ਼ ਕਰ ਰਹੇ ਹਾਂ, ਉਹਨਾਂ ਨੂੰ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਨਾ ਚਾਹੀਦਾ, ਕਿ ਮੋਦੀ ਸਾਹਿਬ ਨੇ ਵੀ ਕਰਿਆ ਸੀ 2014 ਦੇ ਅੰਦਰ, ਉਹਨੂੰ ਵੀ ਪੂਰਾ ਕਰਨਾ ਚਾਹੀਦਾ ਔਰ ਕੈਪਟਨ ਸਾਹਿਬ ਨੂੰ ਵੀ ਪੂਰਾ ਕਰਨਾ ਚਾਹੀਦਾ। ਫਿਰ ਸਾਡੀ ਐਜੀਟੇਸ਼ਨ, ਸਾਡੀ 29-30 ਦੀ ਕਨਵੈਨਸ਼ਨ ਹੈ ਦਿੱਲੀ, ਉਹਦੇ ਅੰਦਰ ਅਸੀਂ ਅਗਲਾ ਫੈਸਲਾ ਲਵਾਂਗੇ। ਦਿੱਲੀ ਕੰਸਟੀਟਿਊਸ਼ਨ ਕਲੱਬ ਆਲ ਇੰਡੀਆ ਲੈਵਲ ਦੀ ਤੋਂ ਵੱਡੀ ਮੰਗ ਸਾਡੀ ਹੈ, ਇੱਕ ਤਾਂ ਪਰਾਲੀ ਦਾ ਮਸਲਾ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਸੀ ਵੀ ਪਰਾਲੀ ਦੇ ਜਿਹੜੇ ਪਰਚੇ ਨੇ ਇਹ ਰੱਦ ਹੋਣੇ ਚਾਹੀਦੇ ਨੇ, ਕਿਉਂਕਿ ਕਿਸਾਨ ਦੀ ਮਜਬੂਰੀ ਆ, ਅਸੀਂ ਪਰਾਲੀ ਦੇ ਹੱਕ 'ਚ ਨਹੀਂ ਅੱਗ ਲਾਉਣ ਦੇ, ਪਰ ਕਿਸਾਨ ਦੀ ਮਜਬੂਰੀ ਖਾਤਰ ਇਹ ਪਰਾਲੀ ਨੂੰ ਅੱਗ ਲਾਉਣੀ ਪਈ ਆ, ਇਹ ਪਰਚੇ ਰੱਦ ਹੋਣ। ਜਿਹੜਾ ਐਲਾਨ ਕਰਿਆ 2500 ਰੁਪਏ ਦਾ, ਉਹ ਤੁਰੰਤ ਜਿਨ੍ਹਾਂ ਨੇ ਅੱਗ ਨਹੀਂ ਲਾਈ ਉਹਨਾਂ ਨੂੰ ਦਿੱਤਾ ਜਾਵੇ ਅਤੇ ਅੱਗੇ ਤੋਂ 6000 ਰੁਪਇਆ ਕਿੱਲਾ ਪਰਾਲੀ ਸੰਭਾਲ ਨਹੀਂ ਦਿੱਤਾ ਜਾਵੇ। ਦੂਜੀ ਮੰਗ ਜਿਹੜੀ ਕਿਸਾਨ ਦੀ, ਜਿਹੜਾ ਕਿਸਾਨੀ ਸਿਰ ਕਰਜ਼ਾ ਹੈ, ਉਹ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸੀਂ ਕਰਜ਼ੇ ਮਾਫ਼ ਕਰਾਂਗੇ, ਪਰ ਉਹ ਨਹੀਂ ਕਰੇ। ਸਿਰਫ 4500 ਕਰੋੜ ਰੁਪਇਆ ਕਰਜ਼ਾ ਮਾਫ਼ ਕਰਿਆ, ਉਹ ਵੀ ਸਾਰਿਆਂ ਦਾ ਨਹੀਂ ਹੋਇਆ, ਛੋਟੇ ਕਿਸਾਨਾਂ ਦਾ। ਸੋ ਇਸ ਕਰਕੇ ਸਾਡੀ ਵੱਡੀ ਮੰਗ ਇਹ ਆ ਵੀ ਕਿਸਾਨੀ ਦੇ ਜਿਹੜਾ ਕਰਜ਼ਾ ਚੜਿਆ, ਉਹ ਸਰਕਾਰ ਦੀ ਆਰਥਿਕ ਨੀਤੀਆਂ ਕਾਰਨ, ਕਿਸਾਨ ਵਿਰੋਧੀ ਨੀਤੀਆਂ ਹੋਣ ਕਾਰਨ ਕਰਜ਼ਾ ਚੜਿਆ, ਉਹ ਸਾਰੇ ਕਰਜ਼ੇ 'ਤੇ ਲੀਕ ਮਾਰੀ ਜਾਵੇ। ਤੀਸਰੀ ਮੰਗ ਜਿਹੜੀ ਹੈ ਗੰਨੇ ਦਾ ਮਸਲਾ ਜਿਹੜਾ ਹੈ, ਗੰਨਾ ਸਰਕਾਰੀ ਜਿਹੜੀ ਆਪਣੇ ਸਹਿਕਾਰੀ ਉਹ ਨੇ ਮਿੱਲਾਂ, ਉਹ ਗੰਨਾ ਖਰੀਦਣ ਅਤੇ ਜਿਹੜਾ ਬਕਾਇਆ ਗੰਨੇ ਦਾ ਪਿਆ ਉਹ ਗੰਨੇ ਦਾ ਬਕਾਇਆ ਦਿੱਤਾ ਜਾਵੇ। ਚੌਥੀ ਜਿਹੜੀ ਮੰਗ ਹੈ, ਅਸਲ ਪਿੰਡਾਂ ਦੇ ਵਿੱਚ ਜਿਹੜੀ ਵੱਡੀ ਮੰਗ ਹੈਗੀ, ਕਿਸਾਨੀ ਜਿਣਸਾਂ ਦਾ ਭਾਅ ਜਿਹੜਾ ਹੈਗਾ ਉਹ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਲਾਗੂ ਕੀਤਾ ਜਾਵੇ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਇਹ ਕਹਿੰਦੀ ਹੈ ਵੀ ਜਿੰਨਾ ਲਾਗਤ ਖਰਚਾ ਵਿੱਚ ਠੇਕਾ ਜੋੜ ਕੇ ਉਹਦਾ ਡੇਢਾ ਭਾਅ, ਜੇ ਉਹਦਾ 2000 ਰੁਪਇਆ ਖਰਚਾ ਆਉਂਦਾ ਤਾਂ 3000 ਰੁਪਇਆ ਭਾਅ ਮੁਕਰਾਰ ਕੀਤਾ ਜਾਵੇ ਤਾਂ ਕਿ ਕਿਸਾਨੀ ਨੂੰ ਰਾਹਤ ਮਿਲ ਸਕੇ। ਚੌਥਾ ਜਿਹੜਾ ਵੱਡਾ ਮਸਲਾ ਪਿੰਡਾਂ ਦੇ ਵਿੱਚ ਅਵਾਰਾ ਪਸ਼ੂਆਂ ਦਾ, ਕੁੱਤਿਆਂ ਦਾ ਮਸਲਾ। ਅਵਾਰਾ ਪਸ਼ੂਆਂ ਨੇ ਜਿਹੜਾ ਹੈ ਹਰੇਕ ਪਿੰਡ ਦੇ ਵਿੱਚ ਰਾਖੇ ਰੱਖੇ ਹੋਏ ਨੇ, 3-3, 4-4 ਲੱਖ ਰੁਪਇਆ ਲੋਕ ਇਕੱਠਾ ਕਰਕੇ ਉਹਨਾਂ ਨੂੰ ਦਿੰਦੇ ਨੇ, ਉਹ ਪਤਾ ਨਹੀਂ ਪਸ਼ੂ ਕਿੱਥੇ ਜਾਂਦੇ ਨੇ, ਕਿੱਥੇ ਛੱਡ ਕੇ ਆਉਂਦੇ ਨੇ।
ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਅਵਾਰਾ ਪਸ਼ੂਆਂ ਦਾ ਜਿਹੜਾ ਮਸਲਾ ਇਹਨੂੰ ਹੱਲ ਕੀਤਾ ਜਾਵੇ ਔਰ ਉਹਨਾਂ ਲਈ ਗਊਸ਼ਲਾਵਾਂ ਜਾਂ ਹੋਰ ਜਿਵੇਂ ਵੀ ਕੋਈ ਸਰਕਾਰ ਦਾ ਫਰਜ਼ ਬਣਦਾ ਉਹਨੂੰ ਨਿਭਾਵੇ। ਫੋਰ ਮੋਰ ਨਿਊਜ਼ ਅਪਡੇਟਸ ਐਂਡ ਐਂਟਰਟੇਨਮੈਂਟ ਵੀਡੀਓਜ਼ ਪਲੀਜ਼ ਸਬਸਕ੍ਰਾਈਬ ਆਰ ਚੈਨਲ। ਫੋਰ ਆਲ ਲੇਟੈਸਟ ਨੋਟੀਫਿਕੇਸ਼ਨ ਡੋਂਟ ਫੋਰਗੇਟ ਟੂ ਪ੍ਰੈਸ ਦ ਬੈਲ ਆਈਕਨ।